ਗਿਆ ਜੀ ਡਰੋਨ। ਤੜਾ ਖਿੱਚ ਲਿਆ, ਤੜਾ ਖਿੱਚ ਲਿਆ, ਨੀਚੇ ਆ ਗਿਆ, ਇਧਰ ਖੇਤਾਂ 'ਚ ਗਿਰ ਗਿਆ ਜਾ ਕੇ। ਨੌਜਵਾਨਾਂ ਦਾ ਜੋਸ਼ ਇਸ ਕਰਕੇ ਹੈ ਕਿਉਂਕਿ ਇਹ ਡਰੋਨ ਜਦੋਂ ਵੀ ਆਉਂਦਾ ਤਾਂ ਹਮਲਾ ਕਰਕੇ ਜਾਂਦਾ। ਤਾਂ ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿ ਡਰੋਨ ਦੇ ਨਾਲ ਲਗਾਤਾਰ ਹਮਲੇ ਕੀਤੇ ਜਾ ਰਹੇ ਨੇ। ਇਹ ਜਿੱਥੇ ਮੀਡੀਆ ਦੀਆਂ ਉਹ ਵੀ ਵੈਨਸ ਖੜੀਆਂ ਨੇ ਜਾਂ ਆਮ ਲੋਕ ਜਿੱਥੇ ਖੜੇ ਨੇ ਪਿੱਛੇ, ਪਹਿਲਾਂ ਤਾਂ ਕਿਹਾ ਜਾ ਰਿਹਾ ਸੀ ਕਿ ਸਾਡੇ 'ਤੇ ਤੁਸੀਂ ਹਮਲਾ ਕਰ ਰਹੇ ਹੋ ਇਸ ਕਰਕੇ ਅਸੀਂ ਉਸ ਤੋਂ ਬਾਅਦ ਸਾਨੂੰ ਗੋਲੇ ਦਾਗਣੇ ਪੈ ਰਹੇ ਨੇ। ਪਰ ਹੁਣ ਤਾਂ ਇਹ ਹਾਲਾਤ ਹੋ ਚੁੱਕੇ ਨੇ ਕਿ ਜਿੱਥੇ ਮੀਡੀਆ ਦੀਆਂ ਉਹ ਵੀ ਵੈਨਸ ਨੇ, ਜਿੱਥੇ ਲੰਗਰ ਲੱਗੇ ਨੇ, ਜਿੱਥੇ ਸੇਵਾ ਕੀਤੀ ਜਾ ਰਹੀ ਹੈ, ਜਿੱਥੇ ਜ਼ਖਮੀਆਂ ਦੀ ਸੇਵਾ ਕੀਤੀ ਜਾ ਰਹੀ ਹੈ, ਉੱਥੇ ਤੱਕ ਇਹ ਡਰੋਨ ਆ ਕੇ ਹਮਲਾ ਕਰ ਰਿਹਾ। ਅਤੇ ਹੁਣ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਡਰੋਨ ਹੁਣ ਜਦੋਂ ਆਇਆ ਸੀ ਤਾਂ ਨੌਜਵਾਨਾਂ ਦੇ ਵੱਲੋਂ ਕੋਸ਼ਿਸ਼ ਕੀਤੀ ਗਈ ਉਸ ਡਰੋਨ ਨੂੰ ਨੀਚੇ ਲਾਉਣ ਦੀ, ਪਤੰਗ ਚੜਾਏ ਗਏ, ਪਤੰਗ ਦੇ ਨਾਲ ਡਰੋਨ ਨੂੰ ਨੀਚੇ ਲਾਉਣ ਦੀ ਕੋਸ਼ਿਸ਼ ਨੌਜਵਾਨਾਂ ਦੇ ਵੱਲੋਂ ਕੀਤੀ ਜਾ ਰਹੀ ਸੀ। ਅਤੇ ਉਹ ਕਿਤੇ ਨਾ ਕਿਤੇ ਸਫਲ ਹੁੰਦੀ ਇਹਨਾਂ ਨੂੰ ਲੱਗ ਰਹੀ ਹੈ ਨੌਜਵਾਨਾਂ ਨੂੰ, ਕਿ ਉਹ ਡਰੋਨ ਡਿੱਗਿਆ ਅਤੇ ਨੌਜਵਾਨਾਂ ਦੀ ਜਿਹੜੀ ਕੋਸ਼ਿਸ਼ ਸੀ ਉਹ ਕਿਤੇ ਨਾ ਕਿਤੇ ਸਫਲ ਹੋਈ ਹੈ। ਇਸ ਕਰਕੇ ਇਹ ਨੌਜਵਾਨ ਇਸ ਸਮੇਂ ਪੂਰੇ ਜੋਸ਼ ਦੇ ਵਿੱਚ ਨੇ ਕਿ ਡਰੋਨ ਜਿਹੜਾ ਉਹ ਅਸੀਂ ਡੇਗ ਦਿੱਤਾ। ਡਿੱਗ ਗਿਆ ਭਾਜੀ ਡਰੋਨ, ਤੜਾ ਖਿੱਚ ਲਿਆ, ਤੜਾ ਖਿੱਚ ਲਿਆ, ਨੌਜਵਾਨ ਉਤਸ਼ਾਹ ਦੇ ਵਿੱਚ ਨੇ ਕਿ ਡਰੋਨ ਜਿਹੜਾ ਆਇਆ ਸੀ ਉਹ ਡਰੋਨ ਪਤੰਗ ਦੀ ਮਦਦ ਦੇ ਨਾਲ ਨੀਚੇ ਡੇਗ ਲਿਆ ਗਿਆ। ਨੌਜਵਾਨਾਂ ਦਾ ਜੋਸ਼ ਇਸ ਕਰਕੇ ਹੈ ਕਿਉਂਕਿ ਇਹ ਡਰੋਨ ਜਦੋਂ ਵੀ ਆਉਂਦਾ ਤਾਂ ਹਮਲਾ ਕਰਕੇ ਜਾਂਦਾ। ਇਹ ਇੱਕ ਡਰੋਨ ਆਉਂਦਾ ਤਾਂ ਉਸਦੇ ਵਿੱਚ 3 ਜਾਂ 4 ਬੰਬ ਜਿਹੜੇ ਨੇ ਉਹ ਹੁੰਦੇ ਨੇ, ਅਤੇ ਉਹ ਕਦੋਂ ਕਿੱਥੇ ਡਿੱਗੇਗਾ ਕਿਸੇ ਨੂੰ ਕੁਝ ਨਹੀਂ ਪਤਾ ਲੱਗਦਾ। ਇਸ ਕਰਕੇ ਜਦੋਂ ਉਹ ਡਰੋਨ ਡਿੱਗਿਆ ਤਾਂ ਇਹ ਨੌਜਵਾਨ ਜਿਹੜੇ ਨੇ ਉਹ ਬੜੇ ਉਤਸ਼ਾਹ ਦੇ ਨਾਲ ਉਸ ਚੀਜ਼ ਨੂੰ ਮਨਾ ਰਹੇ ਨੇ ਕਿ ਡਰੋਨ ਜਿਹੜਾ ਉਹ ਨੀਚੇ ਡਿੱਗ ਗਿਆ ਅਤੇ ਅਸੀਂ ਇੱਕ ਤਰੀਕੇ ਦੀ ਜਿੱਤ ਜਿਹੜੀ ਹੈ ਉਹ ਹਾਸਿਲ ਕਰ ਰਹੀ ਹੈ। ਪਰ ਇਹ ਚਲੋ ਇਹਨਾਂ ਦੀ ਖੁਸ਼ੀ ਹੈ, ਪਰ ਵੱਖਰੀ ਗੱਲ ਇਹ ਹੈ ਕਿ ਇਹ ਤਸਵੀਰ ਲਗਾਤਾਰ ਇਸ ਤਰੀਕੇ ਦੀ ਬਣਦੀ ਜਾ ਰਹੀ ਹੈ, ਲਗਾਤਾਰ ਖਰਾਬ ਹੁੰਦੀ ਜਾ ਰਹੀ ਹੈ ਸਥਿਤੀ, ਕਿਉਂਕਿ ਇੱਕ ਤੋਂ ਬਾਅਦ ਇੱਕ ਡਰੋਨ, ਇੱਕ ਤੋਂ ਬਾਅਦ ਇੱਕ ਗੋਲੇ ਜਿਹੜੇ ਨੇ ਉਹ ਦਾਗੇ ਜਾ ਰਹੇ ਨੇ। ਅਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਿਸ ਤਰੀਕੇ ਦੇ ਨਾਲ ਇੱਥੇ ਪੂਰਾ ਮਾਹੌਲ ਬਣਿਆ ਹੋਇਆ ਉਹ ਤੁਹਾਡੇ ਤੱਕ ਤਸਵੀਰਾਂ ਜਿਹੜੀਆਂ ਉਹ ਪਹੁੰਚਾ ਸਕੀਏ, ਅਤੇ ਨੌਜਵਾਨ ਕੀ ਸੋਚਦੇ ਨੇ, ਨੌਜਵਾਨ ਕੀ ਕਹਿ ਰਹੇ ਨੇ ਉਹ ਤੁਹਾਡੇ ਨਾਲ ਸਾਂਝਾ ਕਰ ਸਕੀਏ। ਤਾਂ ਇਹ ਤਸਵੀਰ ਹੁਣ ਜ਼ਰੂਰ ਬਦਲੀ ਹੈ ਕਿਉਂਕਿ ਸ਼ਾਮ ਦਾ ਵੇਲਾ ਹੋ ਗਿਆ, ਰਾਤ ਦਾ ਵੇਲਾ ਹੋਰ ਜਾਣਾ, ਇਸ ਤੋਂ ਬਾਅਦ ਥੋੜ੍ਹੀ ਦੇਰ ਤੱਕ ਰਾਤ ਹੋ ਜਾਣੀ ਹੈ, ਅਤੇ ਉਸ ਸਮੇਂ ਇਹ ਤਸਵੀਰਾਂ ਹੋਰ ਵੀ ਭਿਆਨਕ ਹੋ ਜਾਣੀਆਂ ਨੇ, ਹੋਰ ਵੀ ਖਤਰਨਾਕ ਹੋ ਜਾਣੀਆਂ ਨੇ, ਕਿਉਂਕਿ ਰਾਤ ਦੇ ਵੇਲੇ ਵੀ ਇਹ ਗੋਲੇਬਾਰੀ ਜਿਹੜੀ ਹੈ ਇਹ ਰੁਕਦੀ ਨਹੀਂ ਹੈ, ਉਸੇ ਤਰੀਕੇ ਗੋਲੇ ਦਾਗੇ ਜਾਂਦੇ ਨੇ। ਇਸ ਕਰਕੇ ਰਾਤ ਤੋਂ ਪਹਿਲਾਂ ਨੌਜਵਾਨ ਜਿਹੜੇ ਨੇ ਉਹ ਇੱਕ ਤਰੀਕੇ ਦੀ ਖੁਸ਼ੀ ਜਤਾਉਂਦੇ ਨੇ ਕਿ ਇੱਕ ਡਰੋਨ ਜਿਹੜਾ ਉਹ ਉਹਨਾਂ ਨੇ ਸੁੱਟ ਲਿਆ।